ਬੱਚਾ ਇਹ ਦੱਸੋ, ਤੁਸੀਂ ਅੱਜ ਇੱਥੇ ਦਫ਼ਤਰ ਆਏ ਹੋ ਐਸ ਐਸ ਪੀ ਸਾਹਿਬ ਦੇ ਦਫ਼ਤਰ 'ਤੇ, ਤੁਹਾਨੂੰ ਸਤਿਕਾਰ ਕਮੇਟੀ ਵਾਲੇ ਲੈ ਕੇ ਆਏ ਹੈਗੇ, ਤੁਸੀਂ ਇਹਨਾਂ ਕੋਲ ਪਹੁੰਚ ਕੀਤੀ ਸੀ ਕਿ ਕੀ ਕਾਰਨ ਹੈਗਾ, ਕੀ ਤਕਲੀਫ ਹੈਗੀ ਹੈ? ਹਾਂਜੀ, ਮੈਂ 5 ਸਾਲ ਹੋ ਗਏ ਜੀ ਮੈਨੂੰ ਚਿੱਟਾ ਲਾਉਂਦੀ ਨੂੰ, ਹੁਣ ਮੈਂ ਛੱਡਣਾ ਚਾਹੁੰਦੀ ਹਾਂ, ਇਸ ਕਰਕੇ ਮੈਂ ਇਹਨਾਂ ਦੀ ਹੈਲਪ ਲਿੱਤੀ ਹੈ ਜੀ। ਬੇਟਾ ਤੁਹਾਨੂੰ ਚਿੱਟਾ ਕਿੱਥੋਂ ਮਿਲਦਾ ਸੀਗਾ? ਕਿੱਥੋਂ ਮਿਲਦੇ ਚਿੱਟਾ ਦੱਸ ਦਿਓ। ਮੋਗੇ 'ਚ ਜੀ ਬਹੁਤ ਜਾਣੇ ਵੇਚਦੇ ਆ ਚਿੱਟਾ। ਤੁਹਾਨੂੰ ਨਸ਼ੇ ਦੀ ਜਿਹੜੀ ਲੱਤ ਕਿਵੇਂ ਲੱਗੀ, ਕਿਹੜੇ ਸਾਲ 'ਚ ਲੱਗੀ? ਇਹ ਮੈਨੂੰ 12 ਸਾਲ ਦੀ ਉਮਰ 'ਚ ਲੱਗ ਗਈ। ਤੁਹਾਡੇ ਮਾਤਾ ਪਿਤਾ? ਮੰਮੀ ਹੈ ਨਹੀਂ ਗਏ। ਤੁਸੀਂ ਚਿੱਟਾ ਲੈਣ ਵਾਸਤੇ ਪੈਸੇ ਦਾ ਅਰੇਂਜਮੈਂਟ ਕਿਵੇਂ ਕਰਦੇ ਸੀ? ਜੋਬ ਕਰਦੀ ਸੀਗੀ ਜੀ ਪਾਰਲਰ 'ਤੇ। ਕਿੱਥੋਂ ਦੇ ਰਹਿਣ ਵਾਲੇ ਤੁਸੀਂ? ਜਲੰਧਰ ਰਾਜ ਘਰ। ਮੋਗੇ ਕਿੱਥੇ ਰਹਿੰਦੇ ਸੀਗੇ? ਮੋਗੇ ਮੈਂ ਸ਼ੇਖਾਲੇ ਚੌਂਕ 'ਚ। ਤੁਹਾਡੇ ਕੋਈ ਫਰੈਂਡ ਨੇ, ਕੋਈ ਦੋਸਤ ਨੇ ਤੁਹਾਨੂੰ ਇਸ ਲੱਤ ਦੇ ਵਿੱਚ ਲਾਇਆ, ਨਸ਼ੇ ਦੇ ਵਿੱਚ? ਹਾਂਜੀ। ਕੌਣ ਸੀਗਾ ਉਹ? ਫਰੈਂਡ ਸੀਗਾ ਜੀ। ਡਿਪਰੈਸ਼ਨ ਹੋ ਜਾਂਦਾ ਨਾ ਉਦੋਂ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹੜੀ ਇਹ ਬੱਚੀ ਹੈ ਜੀ, ਇਹ ਕਾਫੀ ਚਿੱਟੇ ਦੀ ਜਿਹੜੀ ਲੱਤ ਦੇ ਵਿੱਚ ਜਾ ਚੁੱਕੀ ਆ, ਇਹਨੇ ਵਿਚਾਰੀ ਨੇ ਹੁਣ ਇਹ ਨਸ਼ਾ ਜਿਹੜਾ ਛੱਡਣਾ ਚਾਹੁੰਦੀ ਹੈ। ਇਹਨੇ ਆਪ ਹੀ ਸਾਡੇ ਨਾਲ ਸਾਰਿਆਂ ਨਾਲ ਸੰਪਰਕ ਕੀਤਾ ਵੀ ਮੇਰਾ ਜਿਹੜਾ ਨਸ਼ਾ ਛਡਾਇਆ ਜਾਵੇ। ਹਿੰਦੂ ਪਰਿਵਾਰ ਦੇ ਵਿੱਚੋਂ ਇਹ ਬੱਚੀ ਹੈ ਇੱਕ। ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਇਹਦੀ ਪੂਰੀ ਕੋਸ਼ਿਸ਼ ਕੀਤੀ, ਉਦੋਂ ਬਾਅਦ ਹੋਸਪਿਟਲਾਂ ਦੇ ਵਿੱਚ ਵੀ ਕੋਸ਼ਿਸ਼ ਕੀਤੀ, ਪਰ ਇਹ ਨਾਬਾਲਗ ਹੋਣ ਦਾ ਕਰਕੇ ਜਿਹੜੇ ਪ੍ਰਾਈਵੇਟ ਹੋਸਪਿਟਲ ਆ ਉਹ ਇਹਨੂੰ ਐਡਮਿਟ ਨਹੀਂ ਕਰ ਰਹੇ ਗੇ ਵੀ ਇਹ ਨਾਬਾਲਗ ਆ, ਇੱਕ ਦਾ ਕੋਈ ਵਾਰਸ ਹੈ ਨਹੀਂ ਗਾ ਇਹ ਬੱਚੀ ਦਾ। ਇੱਕ ਇਹਦੀ ਵੱਡੀ ਗੱਲ ਇਹ ਆ ਵੀ ਇਹ ਜਿਹੜੀ ਬੱਚੀ ਆ 12 ਸਾਲ ਦੀ ਉਮਰ ਦੇ ਵਿੱਚ ਆ ਜਿਹੜਾ ਇਹ ਇਸ ਚਿੱਟੇ ਵਾਲੇ ਪਾਸੇ ਆ ਗਈ, ਅਤੇ ਜਿਹੜੀ ਅੱਜ ਵੀ ਇਹ ਨਿਕਲ ਸਕਦੀ ਆ ਕਿਉਂਕਿ ਇਹ ਸਰੀਰ ਆ ਜਿਹੜਾ ਬਿਲਕੁਲ ਮਜ਼ਬੂਤ ਆ। ਕੋਈ ਚਿੱਟੇ ਨੇ ਜਿੰਨਾ ਕੁ ਨੁਕਸਾਨ ਕਰਤਾ, ਪਰ ਜੇ ਸਰਕਾਰ ਇਹਦੀ ਮਦਦ ਕਰੇ ਅਤੇ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਨਿਕਲ ਸਕਦੀ ਆ, ਕੋਈ ਐਡੀ ਵੱਡੀ ਗੱਲ ਨਹੀਂ। ਇਹਨੇ ਜਿਹੜਾ ਦੱਸਿਆ ਜੀ ਇਹ ਤਾਂ ਪਾਰਲਰ 'ਤੇ ਕੰਮ ਕਰਦੀ, ਉੱਥੋਂ ਜਿਹੜਾ ਇਹ ਪੈਸਿਆਂ ਦਾ ਪ੍ਰਬੰਧ ਕਰਦੀ ਸੀਗੀ। ਅਤੇ ਜਿਹੜੀ ਚਿੱਟੇ ਦੀ ਲੱਤ ਆ, ਇਹਦੀ ਮਾਤਾ ਜਿਹੜੀ 12 ਸਾਲ ਦੀ ਉਮਰ ਦੇ ਵਿੱਚ ਉਹਦੀ ਡੈਥ ਹੋ ਗਈ, ਉਦੋਂ ਬਾਅਦ ਕੁਛ ਤਾਂ ਇਹਨੂੰ ਡਿਪਰੈਸ਼ਨ ਉਹ ਮਾਤਾ ਦਾ ਹੋ ਗਿਆ, ਅਤੇ ਇੱਕ ਇਹਦੇ ਪਿਤਾ ਜੀ ਇਹਨੂੰ ਛੱਡ ਕੇ ਚਲੇ ਗਏ। ਅਤੇ ਉਦੋਂ ਬਾਅਦ ਦੇ ਵਿੱਚ ਜਿਹੜੀਆਂ ਲੋਕ ਸੀਗੇ, ਲੋਕਾਂ ਨੇ ਆਪਣੇ ਕੰਮ ਕਰਵਾਉਣ ਨੂੰ ਕਿਸੇ ਨੇ ਕੰਮ 'ਤੇ ਰੱਖ ਲਈ ਜਾਂ ਇੱਦਾਂ ਰੋਟੀ ਦਿੰਦਿਆਂ ਹੌਲੀ ਹੌਲੀ ਇਹ ਬੱਚੀ ਡਿਪਰੈਸ਼ਨ ਦੇ ਵਿੱਚ, ਫਿਰ ਉਹਨਾਂ ਬੰਦਿਆਂ ਨੇ ਹੌਲੀ ਹੌਲੀ ਇਹਨੂੰ ਚਿੱਟਾ ਦੇਣਾ ਜਿਹੜਾ ਸ਼ੁਰੂ ਕਰਤਾ। ਅਜੇ ਉਹ ਕਰ ਰਹੇ ਆ ਜੀ, ਅਜੇ ਕੋਈ ਕਿਸੇ ਬੰਨੇ ਗੱਲ ਲਾਈ ਨਹੀਂ। ਅਸੀਂ ਚਾਹੁੰਦੇ ਹਾਂ ਵੀ ਇਹ ਬੱਚੀ ਦਾ ਪ੍ਰੋਪਰ ਇਲਾਜ ਕਰਾਵੇ ਸਰਕਾਰ, ਜਿੰਨਾ ਟਾਈਮ ਵੀ ਚੱਲਦਾ, ਉਦੋਂ ਬਾਅਦ ਇਹ ਨਾਬਾਲਗ ਹੋਣ ਦਾ ਕਰਕੇ ਉਦੋਂ ਬਾਅਦ ਇਹਦਾ ਪ੍ਰਬੰਧ ਕੀਤਾ ਜਾਵੇ, ਜਾਂ ਵਾਰਸੇ ਦੇ ਹੈ ਨਹੀਂ ਵੀ ਇਹਨੂੰ ਕਿਸੇ ਉੱਦਾਂ ਦੇ ਸੈਂਟਰ ਦੇ ਵਿੱਚ ਉਦੋਂ ਬਾਅਦ ਵੀ ਭੇਜਿਆ ਜਾਵੇ। ਨਹੀਂ ਤਾਂ ਜ਼ਿਆਦਾਤਰ ਜਿਹੜੀ ਸਰਕਾਰ ਆ 10 ਦਿਨ ਸੈਂਟਰ 'ਚ ਰੱਖਦੀ ਹੈ, ਉਦੋਂ ਬਾਅਦ ਦੇ ਵਿੱਚ ਬੱਚੇ ਆ ਜਿਹੜੇ ਉਹਨਾਂ ਨੂੰ ਕੱਢ ਦਿੰਦੀ ਆ ਵੀ ਜਾਓ, ਉਹ ਫਿਰ ਉਸੇ ਥਾਂ 'ਤੇ ਹੀ ਚਲੇ ਜਾਂਦੇ ਆ ਜਿੱਥੇ ਚਿੱਟਾ ਚੱਲਦਾ, ਉੱਥੇ ਚਲੇ ਜਾਂਦੇ। ਪਰ ਇਸ ਮਸਲੇ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਇਹ ਬੱਚੀ ਨੂੰ ਜਿਹੜੀ ਨਸ਼ਾ ਛਡਵਾ ਕੇ ਉਦੋਂ ਬਾਅਦ ਦੇ ਵਿੱਚ ਇਹਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਜਿੱਥੇ ਆਪਦੀ ਜ਼ਿੰਦਗੀ ਆ ਨਵੇਂ ਸਿਰੇ ਤੋਂ ਸ਼ੁਰੂ ਕਰ ਸਕੇ। ਨਹੀਂ ਨਹੀਂ ਜੀ, ਆਹ ਸਾਹਮਣੇ ਆ ਨਸ਼ਾ ਤਾਂ ਹੁਣ ਲੈ ਆਉਣੇ, ਇੱਥੋਂ ਮੋਗੇ 'ਚੋਂ ਲੈ ਆਉਣੇ। ਅਸੀਂ ਲਾਈਵ ਕਰੋ, ਤੁਸੀਂ ਹੁਣ ਲਿਆਉਣੇ, ਚਿੱਟਾ ਮਿਲੀ ਜਾਂਦਾ, ਮਿਲਦਾ ਕਿਉਂ ਨਹੀਂ? ਮੋਗੇ ਦੀ ਗਲੀ ਗਲੀ 'ਚ ਚਿੱਟਾ ਮਿਲ ਰਿਹਾ।
ਉਹਨਾਂ ਕਰਿਆਨੇ ਸਟੋਰ ਤੋਂ ਸਮਾਨ ਵੀ ਜਲਦੀ ਮਿਲਦਾ ਜਿੰਨੀ ਛੇਤੀ ਚਿੱਟਾ ਮਿਲਦਾ। ਕੌਣ ਕਹਿੰਦਾ ਚਿੱਟਾ ਬੰਦ ਹੈ ਇੱਥੇ? ਬਿਲਕੁਲ ਦੇ ਦਿੱਤੀ ਗਈ ਹੈ ਜੀ, ਜੇ ਹੁਣ ਕਾਰਵਾਈ ਕਰਨਗੇ ਉਹ ਦੇਖਦੇ ਹਾਂ ਕੀ ਕਰਦੇ। ਪਹਿਲਾਂ ਤਾਂ ਸਾਨੂੰ ਇਹ ਆ ਵੀ ਇਹ ਬੱਚੀ ਦਾ ਕੋਈ ਹੱਲ ਕਰਨਾ ਜੋ ਸਰਕਾਰ ਤੋਂ। ਅਸੀਂ ਤਾਂ ਇਹੀ ਮੰਗ ਕਰਦੇ ਜਿਹੜੇ ਨਸ਼ੇ ਦੇ ਸੌਦਾਗਰ ਉਹਨਾਂ ਨੂੰ ਫੜ ਫੜ ਕੇ ਅੰਦਰ ਸਿੱਟਣ ਇੱਥੇ ਸ਼ਰੇਆਮ। ਸਰਕਾਰ ਦੀ ਸਹਿ ਤੋਂ ਬਿਨਾਂ ਨਸ਼ਾ ਕਿਵੇਂ ਵਿਕ ਜੂਗਾ? ਕਿਵੇਂ ਵਿਕ ਜੂਗਾ? ਇੱਥੇ ਨਸ਼ਾ ਨਹੀਂ ਵਿਕ ਸਕਦਾ ਗਾ। ਇੱਥੇ ਹੁਣ ਗਲੀਆਂ ਜਿਹੜੀਆਂ ਇੱਧਰ ਗੋਧੇ ਵਾਲੇ ਵਾਲਾ ਮੋੜ ਆ ਜਾਂ ਇੱਧਰ ਅੰਮ੍ਰਿਤਸਰ ਰੋਡ ਆ, ਮੈਡੀਕਲਾਂ ਦੇ ਉੱਤੇ ਸਟੋਰਾਂ ਦੇ ਉੱਤੇ ਪੱਤੇ ਗੋਲੀਆਂ ਦੇ, ਜਿੱਦਣ ਚਿੱਟਾ ਨਹੀਂ ਮਿਲਦਾ ਗਾ ਉਹ ਨੌਜਵਾਨ ਜਾਂਦੇ ਉਹ ਗੋਲੀਆਂ ਲੈ ਲੈਂਦੇ ਆ ਮੈਡੀਕਲ ਤੋਂ, ਗੋਲੀਆਂ ਲੈ ਕੇ ਖਾ ਲੈਂਦੇ ਆ, ਨਸ਼ੇ ਦੀ ਪੂਰਤੀ ਉਹਨਾਂ ਦੀ ਪੂਰੀ ਹੁੰਦੀ ਆ। ਨਾਬਾਲਿਗ ਲੜਕੀ ਨੂੰ ਤੁਹਾਡੇ ਕੋਲ ਲੈ ਕੇ ਪੁੱਜੀ ਹੈਗੀ ਵੀ ਉਹ ਨਸ਼ੇ ਦੀ ਲੱਤ ਡਿੱਗ ਚੁੱਕੀ ਹੈ, ਕੀ ਹੈ ਪੂਰਾ ਮਾਮਲਾ? ਹਾਂਜੀ, ਇੱਕ ਬੱਚੀ ਜਿਹੜੀ ਲੈ ਕੇ ਆਏ ਸੀ ਸਤਿਕਾਰ ਕਮੇਟੀ ਵਾਲੇ, ਉਹਨਾਂ ਨੂੰ ਉਸ ਬੱਚੀ ਨੇ ਅਪਰੋਚ ਕੀਤਾ ਸੀ, ਉਹ ਜਿਹੜੀ ਹੈ ਡਰੱਗ ਦੇ ਵਿੱਚ ਅਡਿਕਟ ਹੋ ਗਈ ਹੈ ਅਤੇ ਕਾਫੀ ਉਸਨੂੰ 3-4 ਸਾਲ ਤੋਂ ਡਰੱਗ ਲੈ ਰਹੀ ਹੈ ਪਰ ਹੁਣ ਉਹ ਛੱਡਣਾ ਚਾਹੁੰਦੀ ਹੈ ਅਤੇ ਉਹਨਾਂ ਨੇ ਸਾਡੇ ਕੋਲ ਅਪਰੋਚ ਕੀਤਾ ਔਰ ਅਸੀਂ CDPO ਮੈਮ ਨਾਲ SMO ਨਾਲ ਗੱਲ ਕੀਤੀ ਹੈ ਅਤੇ ਇਹਦਾ ਇੱਕ ਕਪੂਰਥਲਾ ਸੈਂਟਰ ਹੈ ਜੀ ਜਿੱਥੇ ਫੀਮੇਲ ਨੂੰ ਰੱਖਿਆ ਜਾਂਦਾ ਹੈ ਜਿਹੜਾ ਡਰੱਗ ਡੀ ਐਡਿਕਸ਼ਨ ਸੈਂਟਰ ਹੈ ਅਤੇ ਦੂਸਰਾ ਅਸੀਂ ਇਹ ਹੈ ਵੀ ਇਸ ਦਾ ਫਸਟ ਆਫ ਆਲ ਇਹਦਾ ਟ੍ਰੀਟਮੈਂਟ ਹੋਵੇ ਤਾਂ ਅਸੀਂ DSP ਹੈੱਡਕੁਆਰਟਰ ਦੀ ਡਿਊਟੀ ਲਾਈ ਹੈ ਇਹਨਾਂ ਨੂੰ ਇਹ ਬੱਚੀ ਨੂੰ ਅਸੀਂ ਪਹਿਲਾਂ ਮੈਡੀਕਲ ਕਾਲਜ ਜਿਹੜਾ ਫਰੀਦਕੋਟ ਉੱਥੇ ਇਸ ਨੂੰ ਇਲਾਜ ਲਈ ਭੇਜਾਂਗੇ ਉਸ ਤੋਂ ਬਾਅਦ ਇਹਦੀ ਜਦੋਂ ਤੁਹਾਡੀ ਡਿਟੋਕਸੀਫਾਈ ਹੋ ਜਾਏਗੀ ਤਾਂ ਫਰਦਰ ਫਿਰ ਇਸ ਦਾ ਅਸੀਂ ਦੇਖਾਂਗੇ ਵੀ ਅੱਗੇ ਡੀ ਐਡਿਕਸ਼ਨ ਸੈਂਟਰ ਕਿਹੜੇ ਦੇ ਵਿੱਚ ਭੇਜਣਾ ਹੈ। ਜੇ ਉਹ ਜਿਹੜਾ ਨਸ਼ਾ ਤਾਂ ਜੀ ਅੱਜ ਕੱਲ੍ਹ ਇਹੀ ਹੈ ਜਿਹੜਾ ਡਰੱਗ ਚੱਲ ਰਿਹਾ ਹੈ ਚਿੱਟੇ ਵਗੈਰਾ ਦਾ ਅਤੇ ਉਹਨੇ ਕੁਛ ਦੱਸਿਆ ਵੀ ਕੁਛ ਬੰਦੇ ਹੈ ਜਿਹਨਾਂ ਤੋਂ ਨਸ਼ਾ ਲੈਂਦੀ ਸੀ ਅਸੀਂ ਉਹਨਾਂ ਨੂੰ ਵੀ ਆਈਡੈਂਟੀਫਾਈ ਕਰ ਰਹੇ ਹਾਂ ਜੀ ਕਰਕੇ ਜੋ ਉਹਨਾਂ ਦੇ ਅਗੇਂਸਟ ਕਾਰਵਾਈ ਆ ਉਹ ਅਸੀਂ ਕਰ ਰਹੇ ਹਾਂ ਜੀ। ਠੀਕ ਹੈ।